ਹੀ ਆ ਮੇਰੇ ਮਿੱਤਰ ਬਾਜਾ, ਜਦੋਂ ਇਹਨੂੰ ਸਕੂਲ ਚ ਪੜ ਉਦੋਂ ਪੁੱਛਦੇ ਹੁੰਦੇ ਸੀ ਮਾਸਟਰ ਵੀ ਕੀ ਬਣੇਗਾ, ਇਹ ਪਤਾ ਕੀ ਕਹਿੰਦਾ ਹੁੰਦਾ ਸੀ? ਪਾਇਲਟ। ਪਾਇਲਟ ਅੱਜ ਕੱਲ ਪਤਾ ਇਹ ਕੀ ਕਰਦਾ? ਬੱਕਰੀਆਂ ਦਾ ਵਪਾਰੀ ਆ। ਤੇ ਨਾ ਮੇਰਾ ਤਾਂ ਦੱਸੀ ਨਾ, ਆਪਦਾ ਵੀ ਦੱਸਣ। ਮੇਰਾ ਤਾਂ ਕੋਈ ਗੱਲ ਨਹੀਂ, ਕਿਉਂ ਗੱਲ ਕਿਉਂ ਨਹੀਂ ਦੱਸ? ਸਿੱਧਾ ਹੋ ਗਿਆ ਵਿੱਚ ਹੁਣ ਲਾਈ ਨਾ, ਦੱਸ ਫਿਰ ਉਹ ਚੀਜ਼ ਬਣ ਜੂ ਜਿਹੜੀ ਮੈਂ ਕਹੀ। ਕੀ ਕਿਹਾ ਸੀ ਦੱਸ? ਮੈਂ ਮਾਸਟਰ ਨੂੰ ਕਹਿੰਦਾ ਵੀ ਮੈਂ ਫਿਰ ਜੀ ਨੇਤਾ ਬਣੂਗਾ। ਆਹ ਦੇਖ ਲਓ ਵੱਡਾ ਸੀਐਮ ਸਾਹਿਬ ਬੈਠੇ ਆ ਸਾਡੇ। ਤੈਨੂੰ ਘਰ ਦੇ ਵੋਟ ਨੀ ਪਾਉਂਦੇ, ਪਿੰਡ ਨੇ ਤਾਂ ਕੀ ਪਾਉਣੀ ਆ? ਹਜੇ ਫਿਰ ਮੇਰਾ ਗ੍ਰਾਫ ਉੱਪਰ ਜਾ ਰਿਹਾ ਹੌਲੀ ਹੌਲੀ। ਮੈਂ ਤਾਂ ਕੰਜਰਦਾ MLA ਫਿਰ MP ਫਿਰ CM ਫਿਰ PM ਫਿਰ ਰਾਸ਼ਟਰਪਤੀ ਫਿਰ UNO ਦਾ ਪਤਾ ਨੀ ਕੀ ਉਹ ਬਣੂ ਯਾਰ। ਤੂੰ ਤਾਂ ਕਿਤੇ ਹੋਰ ਕੁਛ ਸ਼ਰਮ ਮੰਨਣਾ। ਆ ਪਾਇਲਟ ਸਾਹਿਬ ਬੈਠੇ, ਆ ਪਾਇਲਟ ਵੱਡਾ CM ਬੱਕਰੀਆਂ ਦਾ ਵਪਾਰੀ ਪਾਇਲਟ ਆ ਬੈਠਾ। ਇੱਕ ਕੋਟ ਹੈਗਾ, ਤੂੰ ਤਾਂ ਇੱਕ ਕੋਟ ਨਾਲ ਕਿਤੇ CM ਤੋਂ ਟਪਾ ਨਾ ਦੇਵੇਂ ਕਿਤੇ ਯਾਰ। ਉਹ ਕੋਟ ਤਾਂ ਮੇ ਕੋਈ ਆ ਟਰੂਡੋ ਨਾ ਬਣਦੇ ਨੂੰ ਤਾਂ ਕਿਤੇ, ਟਰੂਡੋ ਬਣਦੇ ਟਾਈਮ ਹੀ ਲੱਗਾ। ਆ ਬਾ ਰਹਿਣ ਦੇ, ਹੱਥ ਬੰਨੇ ਤੇਰੇ ਮੂੰਹ। ਅਗਲੇ ਸਾਲ ਮੈਂ ਉਹ ਬਾਈ ਹੱਥ ਬੰਨੇ ਬਸ ਕਰ ਚੰਗਾ ਸਰ ਬਣਾ ਬਣ ਕੇ ਬਿਠਾਉ ਹੁਣ ਮੈਂ। ਹਾਂ ਅਣਖੀ ਬਣ ਜਾ, ਮੀਣਾ ਮੇਰਾ ਮੀਣਾ ਮੰਨ ਲਈ ਬਣ ਜੀ ਜਾਗਾ। ਸਰ ਮੇਰੀ ਗੱਲ ਸੁਣ, ਤੇਰੀ ਤਾਂ ਪੜ੍ਹਾਈ ਹੋ ਗਈ ਖਤਮ, ਤੂੰ ਤਾਂ ਪਾਇਲਟ ਬਣ ਹੀ ਨਹੀਂ ਸਕਦਾ। ਮੈਂ ਤਾਂ ਪੰਜਾਂ ਨੇਤਾ ਬਣ ਤਾਂ ਸਕਦਾ, ਹਜੇ ਮੇਰਾ ਤਾਂ ਉਮਰ ਪਈ ਹੈ। ਅੱਛਾ ਵੀ ਇਹਦੇ 'ਚ ਤਾਂ ਉਮਰ ਨਹੀਂ ਹੁੰਦੀ, ਪਾਇਲਟ ਦੀ ਤਾਂ ਹੁਣ ਖਤਮ ਹੋ ਗਿਆ ਤੇਰਾ, ਤਾਂ ਤੇਰਾ ਤਾਂ ਸੁਪਨਾ ਖਤਮ ਹੋ ਗਿਆ, ਮੇਰਾ ਸੁਪਨਾ ਹਜੇ ਸ਼ੁਰੂ ਹੋਣਾ। ਅਸੀਂ ਤਾਂ ਕਹਿੰਦੇ ਸੋਚ ਸਮਝ ਕੇ ਚੱਲੇ ਆ ਪਹਿਲੇ ਦਿਨੋਂ ਹੀ, ਛੋਟੇ ਹੁੰਦੇ ਹੀ। ਹਾਂ ਮੈਨੂੰ ਪਤਾ ਵੀ ਮੈਂ MLA MP ਬਣੂ ਸਾਰਾ ਕੁਛ, ਉਹ ਫਿਰ ਹਜੇ ਮੈਂ ਉਸ ਲੀਹ ਤੇ ਚੱਲ ਪਿਆ। ਭਗਵੰਤ ਮਾਨ ਵੀ ਮੇਰੇ ਵਾਂਗੂ ਪਹਿਲਾਂ ਕਮੇਡੀ ਕਰਦਾ ਹੁੰਦਾ ਸੀ, ਉਹ ਬਣ ਗਿਆ, ਹੁਣ ਉਸੇ ਰਾਹ ਤੇ ਮੈਂ ਯਾਰ। ਇਹ ਗੱਲ ਤੇ ਤੇਰੀ ਹੈ ਨਾ। ਸੌਦੇ ਕਰਦਾ ਤੇ ਪਤਾ ਨੀ, ਮੱਝਾਂ ਦੇ ਸੌਦੇ ਕਰਦਾ ਪਤਾ ਨੀ ਉਹ ਕੀ ਸੀਰੀ ਰਲਿਆ ਸੀ। ਸਾਰੀ ਇਹ ਜੇ ਬਣ ਗਿਆ ਨਾ, ਬਿਡਲ ਹੋ ਗਏ ਸਾਰੇ। ਮੈਂ ਕੱਲਾ ਲਾਇਕ ਨਿਕਲਿਆ, ਮੈਂ ਹੀ ਲਾਇਕ ਨਿਕਲਿਆ ਕੱਲਾ, ਦਿਸੀ ਜਾਂਦਾ ਹੈਗਾ। ਮੈਂ ਤਾਂ ਫਿਰ ਹੈਗਾ ਲਾਇਕ, ਤੂੰ ਤਾਂ ਸਾਰਾ ਹੀ ਬਣ ਜਾਏਗਾ। ਤੈਨੂੰ ਤਾਂ ਕੋਈ ਪਿੰਡ ਚੋਂ ਵੋਟ ਪਾ ਦੂ ਕੋਈ, ਸਰਪੰਚੀ ਚ ਉੱਠ ਖੜੇ ਜੇ, ਕਰਦੇ ਨੀ ਤੇਰੇ ਮਗਰ ਵੋਟ ਪਾਉਂਦੇ। ਤੂੰ ਐ ਕਹਿੰਦਾ ਸੀ ਅੱਛਾ ਆ ਬੈਠਣੇ CM ਸਾਹਿਬ ਆਪਣੇ, ਫਿਰ ਉਧਰ ਜਾ ਕੇ ਵੀ ਲੈ ਕਿੱਥੇ ਵੱਗ ਗਈ ਕੱਟ ਕੇ ਜਾਊਗੀ ਹਜੇ ਹੁਣ ਪਹੁੰਚੀ ਆ ਮਿੰਟ ਚ, ਉਦੋਂ ਬਾਬੇ ਚ ਆ ਜਾਂਦੀ ਭੈਣ। ਨਾ ਤੈਨੂੰ ਮੈਂ ਦੋ ਵਾਰੀ ਸਮਝਾਤਾ ਤੈਨੂੰ, 52 ਘੰਟਾ ਦੇ ਤਾਂ ਉਹੀ ਲੈ ਗਿਆ ਤੂੰ, ਉਹ ਜੋ ਹਜੇ ਵੀ ਘਟਾ ਦੇ ਲੱਖੀ ਦਾ ਕੱਟ ਦੇ, ਉਹ ਕੱਟ ਲਾਂਗੇ ਚੰਗਾ। ਮੈਂ ਕਹਿੰਦਾ ਉਹ ਕੱਢ ਜੂ ਉਹ ਵਿੱਚੋਂ